ते आज दी इस वीडियो दे विच अप्पा देखांगे मेरी पंजाब तो लैके न्यूजीलैंड दी इंटरनेशनल जर्नी बारे ते मेरा यह सफ़र किवें रहा ते इस सफ़र दे दौरान मैं भी काफ़ी कुछ सीखिया। इस तों अलावा तुसीं दिल्ली एयरपोर्ट ते ड्यूरिंग इंटरनेशनल ट्रैवल तुसीं अपना फ्री दे विच बफे किवें लै सकदे हो सब कुछ डिस्कस करांगे इस वीडियो दे विच। ये फ्लाइट मेरे लिए बहुत ज़्यादा स्पैशल सी क्योंकि एक तां मेरी फस्ट इंटरनेशनल फ्लाइट सी ते मैं बहुत ज़्यादा एक्साइटेड भी सीगा ते थोड़ा बहुत मैं नर्वस भी सीगा क्योंकि मैं ऐ सीगा कि इमीग्रेशन वगैरह है ना तो कस्टम्स वगैरह किवें हुंदियां ने कुछ आइडिया नहीं सीगा। तो चलो फिर देखते हैं मेरी पूरी जर्नी पंजाब तो लैके न्यूजीलैंड तक की। तो सब तो पहला मेरी जर्नी की शुरुआत होंगी है मेरे शाही शहर पटियाले जिथे लगेज का पूरा नाप तोल करके अपने जिगर के टुटे खूब सारा प्यार करन तो बाद बेबे बापू का आशीर्वाद लैके तो अपनी सरदारनी तो इमोशनल जही विदाई लैके अपा निकल गए अपने सफर के वाल। तो लंबे सफर के जाने तो पहला गुरु महाराज जी का ओट आसरा लैन असी पहुंचे गुरद्वारा श्री दुख निवारण साहब ते बाबा जी के दर से देग करवा के मत्था टेक के आशीर्वाद लैन तो बाद गुरु घर की देग लैके अपा शुरू की अपनी अगली जर्नी। तो दिल्ली एयरपोर्ट जाने लई मैं बुक करवाई सी इंडो कनेडियन बस जिदी की टिकट सी 2200 रुपया। वैसे बस तो राजपुरे तो चलनी सी बट इंडो कनेडियन वाले ने मैनू पिकअप फैसिलिटी पटियाले तो दिती ते असी अपने पूरे पूरे टाइम ते ईगल मोटल पहुँच के ते बस दे विच अपना लगेज वगैरह रखवा के ते मैं चले अपनी सीट दे वल। पर इत्थे पूरी बस खचा खच सवारी नाल भरी हुई सी किसी ने कैनेडा जाना सी किसी ने अमेरिका इंग्लैंड न्यूजीलैंड आस्ट्रेलिया ते आपां पूरी तरह कंफर्टेबल हो के बह गए विंडो सीट ते। एक गल तो है गड्डी नालों बस च ज़्यादा कंफर्टेबल आ सफ़र करना ते मैं तां इत्थे पैंदे सार ही मैनूं पूरी तरह नींद आ गई ते आपां सीधा जाके उठे दिल्ली ते दिल्ली एयरपोर्ट से एंट्री कराने तो बाद सब तो पहला बोर्डिंग पास लैके इमीग्रेशन ते कस्टम क्लीयर कराने तो बाद असी आ गए ड्यूटी फ्री। तो यह मेरी पहली इंटरनेशनल फ्लाइट भी सी ते तां करके मेरा फोकस पूरा सीगा कि मेरा सब कुछ चंगी तरह क्लीयर हो जाए कोई पंगा ना पवे ते बाकी उन्होंने वीडियो बनाने रिस्ट्रिक्शन भी ला रखी सी तां करके मैं उहदी वीडियोग्राफी नहीं कर सकिया। तो सारी फॉरमैलिटीज़ क्लीयर कराने तो बाद मेरे को 2-3 घंटे फ्री सीगे ते मैं कुछ भी कर सकता सी तां मैं बुक करवाया इनकाम लाउंज जिदे लई मैं स्पैशल नियो कार्ड बनवाया सीगा। इनकाम लाउंज तुसीं भी किवें बुक करा सकते हो इहदी पूरी डिटेल वीडियो मैं बना के डिस्क्रिप्शन दे विच लिंक पा दूंगा। तो जी अज असीं बैठे हाँ इनकाम लाउंज दे विच ते बहुत वधिया एक्सपीरियंस रहा लाउंज का। तुसीं एंटर हो जाना उस तो बाद जो कुछ भी खाना जो कुछ भी तुहाडा दिल आ खा सकते हो कोई रिस्ट्रिक्शन नहीं हैगी। इतने चलो फिर मेरी फ्लाइट का टाइम हो गया आप मिलते हैं। तो जे तुसी भी नैक्सट टाइम इंटरनेशनल ट्रैवल करनी होवे ते तुसी भी ये फैसिलिटी का बेनीफिट लै सकते हो 1-1.5 घंटा लॉन्च दे विच बिताने तो बाद ते असी हुण चले आ अपने बोर्डिंग गेट वल। ते दिल्ली एयरपोर्ट बहुत ही सोहना एयरपोर्ट आ उत्थे वॉकवेज बने ने जे तुसी तुरना नहीं चाहुंदे तां इत्थे वॉकिंग लिफ्ट लगियां ने तुहानूं अपने आप बोर्डिंग गेट कोल लै जाणगियां। तो एक गल का होर ध्यान रखियो जो आप लंबे सफर से जाने तो अपने बैग के खाण पीन का थोड़ा बहुत समान रखो। तो कस्टम वाले की करते हैं बोतल के पानी आता बोतल खाली करके ही लैके जा देंगे ने अगे तो अभी दोबारे आके इतने वाटर कूलर तो पानी भर सकते हैं। बाकी एयरपोर्ट मशीनस भी लगियां ने तो उतों पानी सोडा कुछ भी बाय कर सकते। तो मैं भी पानी की बोतल बाय की जस्ट तुम्हें दिखाने वास्ते कि मशीन किमें वर्क करती है। तो ये पानी की बोतल का प्राइस है 10 रुपये तो बाकी सारे जेडे कैन ने उन्हों का प्राइस है 100 रुपीज़। तो तुम इतने गूगल पे वगैरह भी कर सकते। तो बाकी मेरी फ्लाइट से 11 बजे की तो बोर्डिंग 1/2 घंटा पहला शुरू करवा देंगे। तो मेरी एयरलाइन से कैथे पैसिफिक तो कैथे पैसिफिक सीट्स एज़ कंपेयर टू दूजी एयरलाइनस काफ़ी खुलियां सी।
ਅਤੇ ਆਈ ਐਮ ਸੋ ਐਕਸਾਈਟਿਡ ਫੋਰ ਮਾਈ ਫਸਟ ਇੰਟਰਨੈਸ਼ਨਲ ਟ੍ਰਿਪ। ਅਤੇ ਇੱਥੇ ਬੈਠ ਕੇ ਤਾਂ ਲੱਗਦਾ ਸੀ ਜਿਵੇਂ ਕੋਈ ਡ੍ਰੀਮ ਪੂਰਾ ਹੋ ਗਿਆ ਹੋਵੇ। ਅਤੇ ਉਸ 'ਤੇ ਮੈਂ ਵੀ ਬਹੁਤ ਲੱਕੀ ਸੀ ਕਿ ਮੈਨੂੰ ਵਿੰਡੋ ਸੀਟ ਮਿਲ ਗਈ। ਅਤੇ ਵਿੰਡੋ ਸੀਟ ਦੇ ਨਾਲ ਨਾਲ ਹੀ ਦਿੰਦੇ ਨੇ ਹੈੱਡਫੋਨਸ, ਬਲੈਂਕਿਟ, ਸਰੈਣਾ ਅਤੇ ਪਾਣੀ ਦੀ ਬੋਟਲ। ਅਤੇ ਇਸ ਤੋਂ ਇਲਾਵਾ ਮੇਰੇ ਸਾਹਮਣੇ ਜਿਹੜੀ ਸਕਰੀਨ ਸੀ ਉਹਦੇ ਵਿੱਚ ਬਹੁਤ ਫੰਕਸ਼ਨ ਸੀਗੇ। ਤੁਸੀਂ ਕੋਈ ਵੀ ਮੂਵੀ ਵਗੈਰਾ ਦੇਖ ਸਕਦੇ ਹੋ, ਕਾਫੀ ਮੂਵੀ ਸੀਗੀਆਂ ਇਹਦੇ ਵਿੱਚ। ਅਤੇ ਇਸ ਤੋਂ ਇਲਾਵਾ ਤੁਸੀਂ ਪਲੇਨ ਦੀ ਲਾਈਵ ਲੋਕੇਸ਼ਨ ਦੇਖ ਸਕਦੇ ਹੋ, ਮਿਊਜ਼ਿਕ ਸੁਣ ਸਕਦੇ ਹੋ, ਮੈਗਜ਼ੀਨ ਪੜ੍ਹ ਸਕਦੇ ਹੋ, ਬਹੁਤ ਆਪਸ਼ਨ ਸੀਗੀ। ਅਤੇ ਸਾਡੀ ਪਹਿਲੀ ਫਲਾਈਟ ਸੀ 5 ਘੰਟੇ ਦੀ, ਦਿੱਲੀ ਤੋਂ ਲੈ ਕੇ ਹਾਂਗਕਾਂਗ ਤੱਕ ਦੀ। ਅਤੇ ਫਾਈਨਲੀ ਸਾਡਾ ਪਲੇਨ ਟੇਕ ਆਫ ਕਰ ਗਿਆ। ਅਤੇ ਪਲੇਨ ਦੇ ਉੱਤੋਂ ਬਹਿ ਕੇ ਦਿੱਲੀ ਦਾ ਨਜ਼ਾਰਾ ਦੇਖਣ ਵਾਲਾ ਸੀ, ਚਾਰੇ ਪਾਸੇ ਲਾਈਟ ਹੀ ਲਾਈਟ। ਅਤੇ 1 ਘੰਟੇ ਬਾਅਦ ਸਾਡੀ ਪਲੇਨ ਦੀ ਪਹਿਲੀ ਮੀਲ ਆ। ਅਤੇ ਮੀਲ ਬਹੁਤ ਵਧੀਆ ਸੀ ਕਿਉਂਕਿ ਮੈਂ ਵੈਜੀਟੇਰੀਅਨ ਕਰਵਾਈ ਸੀ। ਬਾਕੀ ਮੇਰੇ ਬ੍ਰਦਰ ਨੇ ਸੁਜੈਸਟ ਕੀਤਾ ਸੀ, ਕਹਿੰਦਾ ਜੇ ਤੁਸੀਂ ਨੋਨ ਵੈਜ ਕਰ ਦਿੰਦੇ ਹੋ ਤਾਂ ਇਹਨਾਂ ਦਾ ਕੁਛ ਨਹੀਂ ਪਤਾ ਕਿ ਤੁਹਾਨੂੰ ਕੀੜੇ ਮਕੌੜੇ ਕੀ ਦੇ ਦੇਣ। ਅਤੇ ਤਾਂ ਕਰਕੇ ਆਪਾਂ ਰਿਸਕ ਨਹੀਂ ਲਿਆ ਅਤੇ ਆਪਾਂ ਵੈਜੀਟੇਰੀਅਨ ਹੀ ਕਰਾਈ। ਅਤੇ ਵੈਜੀਟੇਰੀਅਨ ਦੇ ਵਿੱਚ ਸਾਨੂੰ ਪਨੀਰ, ਛੋਲੇ, ਪੂਰੀਆਂ ਅਤੇ ਚੌਲ ਮਿਲ ਗਏ ਸੀ। ਅਤੇ ਫਲਾਈਟ ਦੇ ਵਿੱਚ ਇੰਜੋਏ ਕਰਦੇ ਸਫ਼ਰ ਕਿਵੇਂ ਲੰਘ ਗਿਆ ਸਾਨੂੰ ਪਤਾ ਹੀ ਨਹੀਂ ਲੱਗਿਆ। ਅਤੇ ਬਹੁਤ ਹੀ ਆਰਾਮਦਾਇਕ ਰਿਹਾ ਸਫ਼ਰ। ਅਤੇ ਮੇਰੀ ਪਹਿਲੀ ਇੰਟਰਨੈਸ਼ਨਲ ਫਲਾਈਟ ਸੀ, ਮੈਨੂੰ ਬਹੁਤ ਮਜ਼ਾ ਆਇਆ। ਅਤੇ ਅਸੀਂ ਪਹੁੰਚ ਗਏ ਹਾਂ ਹਾਂਗਕਾਂਗ ਏਅਰਪੋਰਟ, ਜਿੱਥੇ ਕਿ ਮੇਰੀ 15 ਘੰਟੇ ਦੀ ਸਟੇ ਆ। ਅਤੇ ਹਾਂਗਕਾਂਗ ਏਅਰਪੋਰਟ ਵੀ ਬਹੁਤ ਹੀ ਸੋਹਣਾ ਏਅਰਪੋਰਟ ਆ, ਬਹੁਤ ਹੀ ਸਾਫ਼ ਸੁਥਰਾ ਅਤੇ ਰਸ਼ ਵੀ ਬਹੁਤ ਘੱਟ ਆ। ਅਤੇ ਇੱਥੇ ਏਅਰਪੋਰਟ 'ਤੇ ਪਹੁੰਚ ਕੇ ਸਭ ਤੋਂ ਪਹਿਲਾਂ ਮੈਂ ਇਹ ਪਤਾ ਕੀਤਾ ਕਿ ਮੈਨੂੰ ਹਾਂਗਕਾਂਗ ਘੁੰਮਣ ਦੇ ਲਈ ਵੀਜ਼ਾ ਮਿਲ ਸਕਦਾ, ਬਟ ਮੈਨੂੰ ਪਤਾ ਲੱਗਿਆ ਕਿ ਵੀਜ਼ਾ ਪਹਿਲਾਂ ਅਪਲਾਈ ਕਰਨਾ ਪੈਂਦਾ। ਚਲੋ ਫਿਰ ਨੈਕਸਟ ਟਾਈਮ ਹੀ ਸਹੀ। ਅਤੇ ਹਾਂਗਕਾਂਗ ਏਅਰਪੋਰਟ 'ਤੇ ਮੈਂ ਸਵੇਰੇ ਪਹੁੰਚਿਆ ਸੀਗਾ 6 ਵਜੇ, ਅਤੇ ਮੇਰੀ ਫਲਾਈਟ ਰਾਤ ਨੂੰ 9 ਵਜੇ ਦੀ ਸੀ, ਤਾਂ ਮੇਰੇ ਕੋਲ ਸੀਗੇ 15 ਘੰਟੇ। ਅਤੇ ਮੇਰੀ ਸਟੇਅ ਦੇ ਸਭ ਤੋਂ ਪਹਿਲੇ 5 ਅਤੇ 6 ਘੰਟੇ ਮੈਂ ਪੂਰਾ ਰੱਜ ਕੇ ਸੋਇਆ, ਆਪਣੀ ਨੀਂਦ ਪੂਰੀ ਕੀਤੀ। ਅਤੇ ਆਸੇ ਪਾਸੇ ਪਹਾੜਾਂ ਅਤੇ ਸਮੁੰਦਰਾਂ ਨਾਲ ਘਿਰਿਆ ਹੋਇਆ ਏਅਰਪੋਰਟ ਬਹੁਤ ਹੀ ਸੋਹਣਾ। ਅਤੇ ਏਅਰਪੋਰਟ 'ਤੇ ਇੱਕ ਪਾਸੇ ਬਹਿ ਕੇ ਆਰਾਮ ਨਾਲ ਫਲਾਈਟਾਂ ਨੂੰ ਉੱਡਦੇ ਦੇਖਿਆ ਅਤੇ ਆਪਣਾ ਪੂਰਾ ਇੰਜੋਏ ਕੀਤਾ। ਅਤੇ ਇਸ ਤੋਂ ਬਾਅਦ ਮੈਂ ਪੂਰਾ ਏਅਰਪੋਰਟ ਐਕਸਪਲੋਰ ਕਰਨ ਲੱਗਿਆ। ਇਸ ਏਅਰਪੋਰਟ 'ਤੇ ਲਗਭਗ ਸਾਰੀਆਂ ਫੈਸਿਲਿਟੀਆਂ ਸੀਗੀਆਂ, ਅਤੇ ਸਾਨੂੰ ਗਰਮ ਪਾਣੀ, ਠੰਡਾ ਪਾਣੀ, ਵਾਸ਼ਰੂਮ ਵਗੈਰਾ ਬਹੁਤ ਵਧੀਆ ਸੀ। ਅਤੇ ਇਸ ਤੋਂ ਇਲਾਵਾ ਮੈਂ ਘਰੋਂ ਆਲੂ ਵਾਲੇ ਪਰੌਂਠੇ ਬਣਾ ਕੇ ਲੈ ਗਿਆ ਸੀਗਾ, ਉਹ ਖਾ ਕੇ ਤਾਂ ਹੋਰ ਮਜ਼ਾ ਆਇਆ। ਇਹ ਹੈਗਾ ਪਾਣੀ ਵਾਸਤੇ, ਲਾਸਟ ਮਿੰਟ ਕਰਕੇ ਤੁਹਾਨੂੰ ਹੌਟ ਚਾਹੀਦਾ ਤੁਸੀਂ ਰੈਡ 'ਤੇ ਕਰ ਦਿਓ। ਤੁਹਾਨੂੰ ਕੋਲਡ ਚਾਹੀਦਾ। ਮੈਂ ਹੈਗਾ ਜੀ ਹਾਂਗਕਾਂਗ ਏਅਰਪੋਰਟ 'ਤੇ, ਅਤੇ 15 ਘੰਟੇ ਦੀ ਸਟੇਅ ਦੇ ਵਿੱਚੋਂ 8 ਘੰਟੇ ਤਾਂ ਲੰਘ ਗਏ, 7 ਘੰਟੇ ਰਹਿ ਗਏ ਨੇ, ਬਟ ਤਾਂ ਵੀ ਬਹੁਤ ਵੱਡਾ ਖੁੱਲ੍ਹਾ ਡੁੱਲਾ ਏਅਰਪੋਰਟ ਹੈ ਅਤੇ ਇੱਥੇ ਦਿੱਲੀ ਜਿੰਨੀ ਭੀੜ ਨਹੀਂ ਹੈਗੀ, ਤਾਂ ਕਰਕੇ ਤੁਹਾਨੂੰ ਬੈਠਣ ਦੇ ਆਪਸ਼ਨਸ ਬਹੁਤ ਮਿਲ ਜਾਣਗੇ, ਬੈਠਣ ਦੇ ਪੈਣ ਦੀ ਜਿੰਨਾ ਮਰਜ਼ੀ, ਮਤਲਬ ਇੱਕ ਤਰ੍ਹਾਂ ਦਾ ਖਾਲੀ ਜਿਹਾ ਏਅਰਪੋਰਟ ਆ, ਹੈ ਨਾ, ਕਿ ਇੱਥੇ ਬਹੁਤ ਘੱਟ ਜਨਤਾ ਹੁੰਦੀ ਹੈ। ਬਟ ਹਾਂ, ਇਹ ਮੇਕ ਸ਼ੋਰ ਜ਼ਰੂਰ ਕਰਿਓ ਕਿ ਤੁਸੀਂ ਆਪਣਾ ਹੋਮ ਮੇਡ ਕੋਵਿਡ ਫੂਡ, ਆਪਣਾ ਇੱਕ ਨਾ ਟੀ ਆਉਂਦੀ ਆ ਬਾਗ ਬੱਕਰੀ, ਉਹਦੇ 'ਚ ਤੁਸੀਂ ਬਸ ਪਾਣੀ ਦੇ ਵਿੱਚ ਪਾਓ, ਉਹ 'ਚ ਮਿਲਕ, ਸ਼ੂਗਰ ਅਤੇ ਚਾਹ ਪੱਤੀਆਂ ਚੀਜ਼ਾਂ ਐਡ ਹੁੰਦੀਆਂ ਨੇ, ਤੁਸੀਂ ਉਹਨੂੰ ਐਡ ਕਰੋਗੇ ਤਾਂ ਤੁਹਾਡੀ ਚਾਹ ਬਣ ਜਾਣੀ ਹੈ, ਤਾਂ ਉਹ ਬੈਸਟ ਆਪਸ਼ਨ ਆ। ਮੈਨੂੰ ਫਗਵਾੜੇ ਤੋਂ ਅੰਕਲ ਜੀ ਮਿਲੇ ਸੀਗੇ, ਉਹਨਾਂ ਨੇ ਮੈਨੂੰ ਚਾਹ ਪਿਲਾਈ ਉਹ ਵਾਲੀ, ਤਾਂ ਕਰਕੇ ਮੈਂ ਤੁਹਾਨੂੰ ਸੁਜੈਸਟ ਕਰ ਰਿਹਾ ਕਿ ਬਹੁਤ ਵਧੀਆ ਚੀਜ਼ ਆ ਉਹ। ਬਾਕੀ ਆ ਦੇਖੋ ਏਅਰਪੋਰਟ ਕਿੰਨਾ ਸੋਹਣਾ, ਉਹ ਸਾਹਮਣੇ ਉੱਚੇ ਉੱਚੇ ਪਹਾੜ ਅਤੇ ਬੱਦਲਾਂ ਦਾ ਨਜ਼ਾਰਾ। ਅਤੇ ਸਵੇਰ ਤੋਂ ਮੌਸਮ ਇੱਦਾਂ ਹੀ ਆ, ਨਾ ਧੁੱਪ ਨਿਕਲੀ ਆ ਅਤੇ ਬਸ ਬੱਦਲ ਵਾਈ ਹੋਈ ਪਈ। ਉਹ ਨਾ USB ਚਾਰਜ ਵੀ ਇੱਥੇ ਅਵੇਲੇਬਲ ਹੈਗੀ ਆ, ਅਤੇ USB ਪੋਰਟ ਵੀ ਹੈਗਾ ਅਤੇ Type-C ਪੋਰਟ ਵੀ ਹੈਗਾ। ਤੁਹਾਨੂੰ ਇੱਥੇ ਟਰੋਲੀਆਂ ਮਿਲ ਜਾਣੀਆਂ, ਇੱਦਾਂ ਨੂੰ ਸਮਾਨ ਕੈਰੀ ਕਰਨ ਲਈ। ਅਤੇ ਹਾਂਗਕਾਂਗ ਏਅਰਪੋਰਟ ਇੰਨਾ ਸੋਹਣਾ ਸੀਗਾ, ਅਤੇ ਮੈਨੂੰ ਕਿੰਨੇ ਜਣਿਆਂ ਨਾਲ ਮਿਲਣ ਦਾ ਮੌਕਾ ਮਿਲਿਆ ਅਤੇ ਨਵੇਂ ਨਵੇਂ ਐਕਸਪੀਰੀਅੰਸ ਕੀਤੇ, ਅਤੇ ਇਹਨਾਂ ਐਕਸਪੀਰੀਅੰਸਾਂ ਦੇ ਵਿੱਚ ਟਾਈਮ ਕਦੋਂ ਲੰਘ ਗਿਆ ਪਤਾ ਹੀ ਨਹੀਂ ਲੱਗਿਆ। ਅਤੇ ਫਾਈਨਲੀ ਸਾਡੀ ਬੋਰਡਿੰਗ ਦੀ ਕਾਲ ਆ ਗਈ ਅਤੇ ਮੈਂ ਹੁਣ ਚੱਲਿਆ ਆਪਣੀ ਫਲਾਈਟ ਲੈਣ। ਅਤੇ ਬਾਏ ਬਾਏ ਹਾਂਗਕਾਂਗ ਏਅਰਪੋਰਟ। ਅਤੇ ਅਸੀਂ ਆਪਣੀ ਫਲਾਈਟ ਦੇ ਵਿੱਚ ਬਹਿਣ ਲੱਗੇ ਹਾਂ ਅਤੇ ਮੈਨੂੰ ਫਿਰ ਤੋਂ ਵਿੰਡੋ ਸੀਟ ਮਿਲ ਗਈ, ਜਿਹੜੀ ਸੀਟ ਮੈਂ ਚਾਹੁੰਦਾ ਸੀ। ਅਤੇ ਯਾਰ ਵਿੰਡੋ ਸੀਟ 'ਤੇ ਬਹਿਣ ਦਾ ਆਪਣਾ ਹੀ ਨਜ਼ਾਰਾ, ਸਾਰਾ ਟਾਈਮ ਬਾਹਰ ਦੇਖੀ ਜਾਓ, ਸੋਹਣੇ ਸੋਹਣੇ ਨਜ਼ਾਰੇ। ਅਤੇ ਬਟ ਇੱਕ ਡਿਸਐਡਵਾਂਟੇਜ ਇਹ ਵੀ ਆ ਕਿ ਜੇ ਤੁਹਾਨੂੰ ਉੱਠਣਾ ਹੋਵੇ, ਵਾਸ਼ਰੂਮ ਵਗੈਰਾ ਜਾਣਾ ਹੋਵੇ, ਫਿਰ ਤੁਹਾਨੂੰ ਦੋਨਾਂ ਸਵਾਰੀਆਂ ਨੂੰ ਉਠਾ ਕੇ ਫਿਰ ਜਾਣਾ ਪੈਂਦਾ, ਇਹ ਇਹਦਾ ਡਰਾਬੈਕ ਆ।
ਤੇ ਇਸ ਫਲਾਈਟ 'ਚ ਮੈਨੂੰ ਉਹਨਾਂ ਨੇ ਦਿੱਤਾ ਮੈਨਿਊ ਕਾਰਡ। ਮੈਂ ਕਾਫੀ ਸਾਰੀ ਚੁਆਇਸਿਸ ਦੇ ਵਿੱਚੋਂ ਆਪਣਾ ਖਾਣਾ ਚੂਜ਼ ਕਰ ਸਕਦਾ ਸੀ ਤੇ ਇਸ ਫਲਾਈਟ ਦੇ ਵਿੱਚ ਮੈਂ ਕਾਫੀ ਕੁਝ ਲਾਈਟ ਆਰਡਰ ਕੀਤਾ। ਮੈਂ ਡੋਸਾ, ਮੈਂ ਇਡਲੀ, ਸਾਂਬਰ, ਪੋਹਾ ਆਰਡਰ ਕੀਤਾ ਸੀ। ਆ ਹੈਗਾ ਜੀ ਏਅਰਪਲੇਨ ਦਾ ਨਿੱਕਾ ਜਿਹਾ ਵਾਸ਼ਰੂਮ। ਬਹੁਤ ਹੀ ਘੱਟ ਸਪੇਸ ਹੁੰਦੀ ਹੈ ਵੈਸੇ, ਬਟ ਕੰਮ ਚਲਾਉਣ ਨੂੰ ਠੀਕ ਹੈ। ਅਤੇ ਉਹਨਾਂ ਨੇ ਦਿੱਤਾ ਪੈਸੈਂਜਰ ਅਰਾਈਵਲ ਕਾਰਡ। ਜੇ ਤੁਸੀਂ ਨਿਊਜ਼ੀਲੈਂਡ ਆਉਂਦੇ ਹੋ ਤਾਂ ਤੁਹਾਨੂੰ ਇਹ ਕਾਰਡ ਹਮੇਸ਼ਾ ਫਿਲ ਕਰਨਾ ਪੈਣਾ, ਅਤੇ ਇਹ ਕਾਰਡ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ ਅਤੇ ਬਹੁਤ ਧਿਆਨ ਨਾਲ ਫਿਲ ਕਰਨਾ ਪੈਣਾ, ਕਿਉਂਕਿ ਨਿਊਜ਼ੀਲੈਂਡ ਏਅਰਪੋਰਟ 'ਤੇ ਪਹੁੰਚ ਕੇ ਉਹਨਾਂ ਨੇ ਤੁਹਾਡੀ ਇਹੀ ਚੀਜ਼ ਸਭ ਤੋਂ ਪਹਿਲਾਂ ਚੈੱਕ ਕਰਨੀ ਆ। ਅਤੇ ਇਸ ਫਾਰਮ ਦੇ ਵਿੱਚ ਕੀ ਕੁਛ ਹੁੰਦਾ ਕਿ ਤੁਸੀਂ ਕਿੱਥੇ ਆ ਰਹੇ ਹੋ, ਕਿ ਤੁਸੀਂ ਲਾਸਟ 12 ਮੰਥਸ 'ਚ ਕਿੱਥੇ ਕਿੱਥੇ ਰਹੇ ਹੋ, ਤੁਹਾਡਾ ਐਡਰੈਸ, ਨਾਮ, ਤੁਸੀਂ ਕਿੱਥੇ ਜਾਣਾ, ਤੁਹਾਡੇ ਬੈਗ ਦੇ ਵਿੱਚ ਕੀ ਸਮਾਨ ਆ, ਸਭ ਕੁਛ ਇਹਦੇ ਵਿੱਚ ਤੁਹਾਨੂੰ ਟਿੱਕ ਕਰਨਾ ਪੈਂਦਾ। ਕਿ ਜੇ ਤੁਸੀਂ ਇਹਦੇ 'ਚ ਕੁਛ ਵੀ ਗਲਤ ਡਿਕਲੇਅਰ ਕਰਤਾ ਤਾਂ ਤੁਹਾਨੂੰ$400 ਦਾ ਫਾਈਨ ਪੈ ਜਾਣਾ। ਅਤੇ 10 ਘੰਟੇ ਦੇ ਲੰਮਾ ਸਫ਼ਰ ਕਰਨ ਤੋਂ ਬਾਅਦ ਕਾਫੀ ਥੱਕ ਗਏ ਸੀ, ਬਟ ਜਦੋਂ ਨਿਊਜ਼ੀਲੈਂਡ ਦੀ ਸੋਹਣੀ ਧਰਤੀ ਦਿਖਣ ਲੱਗ ਗਈ ਤਾਂ ਸਾਰੀ ਥਕਾਵਟ ਦੂਰ ਹੋ ਗਈ। ਅਤੇ ਮੌਰੀ ਜਦੋਂ ਪਹਿਲੀ ਵਾਰ ਨਿਊਜ਼ੀਲੈਂਡ ਆਏ ਸੀਗੇ ਤਾਂ ਉਹਨਾਂ ਨੇ ਨਿਊਜ਼ੀਲੈਂਡ ਦੀ ਲੈਂਡ ਆਫ ਲੌਂਗ ਵਾਈਟ ਕਲਾਊਡ ਦਾ ਨਾਂ ਦਿੱਤਾ ਸੀ, ਕਿਉਂਕਿ ਉੱਥੋਂ ਦੇ ਬੱਦਲ ਬਹੁਤ ਹੀ ਜ਼ਿਆਦਾ ਸੋਹਣੇ ਨੇ। ਅਤੇ ਵਾਕਈ ਯਾਰ ਨਿਊਜ਼ੀਲੈਂਡ ਆਸਮਾਨ ਤੋਂ ਇੰਨਾ ਸੋਹਣਾ ਲੱਗਦਾ ਸੀ ਕਿ ਜਿਵੇਂ ਕਿਤੇ ਜੰਨਤ 'ਤੇ ਆ ਗਈ ਹੋਈ। ਅਤੇ ਦੇਖਦੇ ਹੀ ਦੇਖਦੇ ਸਾਡਾ ਪਲੇਨ ਔਕਲੈਂਡ ਏਅਰਪੋਰਟ 'ਤੇ ਲੈਂਡ ਕਰ ਗਿਆ। ਅਤੇ ਨਿਊਜ਼ੀਲੈਂਡ ਏਅਰਪੋਰਟ 'ਤੇ ਪਹੁੰਚ ਕੇ ਐਂ ਸੀ ਕਿ ਵੀ ਛੇਤੀ ਛੇਤੀ ਬਾਹਰ ਨਿਕਲੀਏ ਇੱਥੋਂ ਅਤੇ ਆਪਣੇ ਵੀਰੇ ਹੁਣਾਂ ਨੂੰ ਮਿਲੀਏ। ਅਤੇ ਨਿਊਜ਼ੀਲੈਂਡ ਦੀ ਇਮੀਗ੍ਰੇਸ਼ਨ ਅਤੇ ਕਸਟਮ ਕਲੀਅਰ ਕਰਵਾ ਕੇ ਫਾਈਨਲੀ ਅਸੀਂ ਚੱਲੇ ਹਾਂ ਬਾਹਰ ਵੱਲ। ਅਤੇ ਮੇਰੇ ਸਾਰੇ ਸਫ਼ਰ ਦੀ ਥਕਾਵਟ ਉਦੋਂ ਲੈ ਗਈ ਜਦੋਂ ਮੈਂ ਵੀਰੇ ਅਤੇ ਭਾਬੀ ਨੂੰ ਮੈਨੂੰ ਲੈਣ ਆਉਂਦੇ ਦੇਖਿਆ। ਅਤੇ ਮੈਂ ਵੀਰੇ ਨੂੰ ਘੁੱਟ ਕੇ ਜੱਫੀ ਪਾਈ ਅਤੇ ਉਹਨਾਂ ਨੇ ਮੇਰਾ ਬਹੁਤ ਹੀ ਸੋਹਣਾ ਵੈਲਕਮ ਕੀਤਾ। ਅਤੇ ਏਅਰਪੋਰਟ ਤੋਂ ਬਾਹਰ ਆ ਕੇ ਮਨ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਮੈਂ ਨਿਊਜ਼ੀਲੈਂਡ ਪਹੁੰਚ ਗਿਆ, ਅਤੇ ਮੈਨੂੰ ਤਾਂ ਸੁਪਨਾ ਜਿਹਾ ਲੱਗਦਾ ਸੀ। ਇੰਨਾ ਸਾਫ਼ ਵੈਦਰ, ਇੰਨੀ ਸਾਫ਼ ਹਵਾ ਪਾਣੀ ਤਾਂ ਦੇਖ ਕੇ ਦਿਲ ਬਹੁਤ ਕੁਛ ਹੋ ਗਿਆ। ਅਤੇ ਨਿਊਜ਼ੀਲੈਂਡ ਜਾ ਕੇ ਅਸੀਂ ਸਭ ਤੋਂ ਪਹਿਲਾਂ ਇਹ ਕੰਮ ਕੀਤਾ ਕਿ ਅਸੀਂ ਪਾਪਾ ਟੋਏ ਟੋਏ, ਜਿਹਨੂੰ ਕਿ ਔਕਲੈਂਡ ਦੇ ਵਿੱਚ ਪੰਜਾਬੀਆਂ ਦਾ ਗੜ੍ਹ ਮੰਨਿਆ ਜਾਂਦਾ, ਉੱਥੇ ਜਾ ਕੇ ਅਸੀਂ ਲੰਚ ਕੀਤਾ। ਅਤੇ ਦੇਖੋ ਇਹ ਹੈਗਾ ਔਕਲੈਂਡ ਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਦਸ਼ਮੇਸ਼ ਦਰਬਾਰ ਪਾਪਾ ਟੋਆ। ਅਤੇ ਘਰ ਪਹੁੰਚ ਕੇ ਉਹਨਾਂ ਨੇ ਮੇਰੇ ਸਵਾਗਤ ਲਈ ਬੂਹੇ ਵਿੱਚ ਤੇਲ ਚੋਇਆ ਅਤੇ ਮੇਰੇ ਵੈਲਕਮ ਦੇ ਲਈ ਬਹੁਤ ਹੀ ਸੋਹਣਾ ਕੇਕ ਕੱਟਿਆ। ਅਤੇ ਚਲੋ ਸਫ਼ਰ ਕਰ ਕਰਕੇ ਕਾਫ਼ੀ ਥੱਕ ਗਏ ਹਾਂ ਅਤੇ ਤੁਹਾਨੂੰ ਅੱਗੇ ਦਾ ਨਿਊਜ਼ੀਲੈਂਡ ਦਾ ਸਾਰਾ ਸਫ਼ਰ ਇੱਦਾਂ ਹੀ ਦਿਖਾਵਾਂਗੇ। ਸਾਡੇ ਨਾਲ ਬਣੇ ਰਹੋ, ਥੈਂਕ ਯੂ ਸੋ ਮੱਚ ਸਾਡੀ ਵੀਡੀਓ ਦੇਖਣ ਵਾਸਤੇ। ਇੱਦਾਂ ਹੀ ਪਿਆਰ ਦਿੰਦੇ ਰਹੋ ਅਤੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਥੈਂਕ ਯੂ ਸੋ ਮੱਚ।